वीडियो शीडियो बना के ते पा। अच्छा मैं तेन एक दसा अबाउट यूट्यूब दे विच on son our mission is to give everyone a voice and show them the world. We believe that everyone does ever to have a voice, and that world is a better place when we listen, share and build community through our stories. ਉਹ ਕਹਿੰਦੇ ਪਏ ਨੇ ਸਰ ਜੀ ਇੱਥੇ ਆਓ, ਆਪਦਾ ਕੰਟੈਂਟ ਬਣਾਓ, ਆਪਦੀ ਵੌਇਸ ਵਿੱਚ ਹੋਵੇ, ਠੀਕ ਹੈ, ਤੇ ਤੁਸੀਂ ਇੱਥੇ ਕੰਮ ਕਰੋ ਆ ਕੇ ਤੇ ਪੈਸਾ ਕਮਾਓ। ਆਈ ਸਮਝ YouTube ਵਾਲੇ? ਹਾਂਜੀ ਵਲੋਗਿੰਗ ਕਰ ਸਕਦਾ ਹੈ, ਹੋਰ ਬੜੀਆਂ ਚੀਜ਼ਾਂ ਨੇ। ਹੁਣ ਇਹਨਾਂ ਨੇ ਇਹ ਦੱਸਿਆ ਵਦਰ ਸਟੀਵਨ ਲਿਮਜ਼ fighting recaps in about talking problems at road instead of badging when this go wrong। ਉਹ ਕਹਿੰਦੇ ਮੈਂ ਰੋਂਗ ਸਾਈਡ 'ਤੇ ਨਹੀਂ ਜਾਣਾ ਜਦੋਂ ਤੱਕ ਤੁਹਾਨੂੰ ਬੈਜ ਨਾ ਮਿਲ ਜਾਵੇ। ਆਈ ਸਮਝ? ਬੈਜ ਦਾ ਮਤਲਬ ਕੀ ਉਹ ਜਿਹੜਾ ਉਹ YouTube ਦਾ ਹੁੰਦਾ ਹੀ ਸਿਲਵਰ ਪਲੇ ਬਟਨ। ਮੈਂ ਨਾ ਅੱਜ ਥੋੜੀ ਜਿਹੀ ਰਿਸਰਚ ਕਰ ਰਿਹਾ ਇਹਦੇ ਬਾਰੇ। ਮੈਂ ਇਹਦੇ ਥੋੜੀ ਜਿਹੀ ਕਮਿਊਨਿਟੀ ਹਾਂਜੀ ਕਾਪੀਰਾਈਟ ਕਿੰਨੀ ਦੇਰ ਬਾਅਦ ਕਿੰਨੀ ਕਦੋਂ ਕਿਹੜੇ ਚੈਨਲ ਤੋਂ ਸਟਾਰਟ ਹੁੰਦਾ? 100 ਕੇ ਤੋਂ ਬਾਅਦ ਚੈਨਲ ਤੇ ਕਾਪੀਰਾਈਟ ਸਟਾਰਟ ਹੁੰਦਾ। ਵੱਡੇ ਚੈਨਲਾਂ ਤੇ ਕਾਪੀਰਾਈਟ ਸਟਾਰਟ ਹੁੰਦਾ। YouTube ਆਰਟ ਲਿਸਟ ਔਨ ਦਾ ਰੇਸ ਕੋਈ ਲਾਇਬ੍ਰੇਰੀ ਸ਼ੇਅਰਸ ਐਂਡ ਜਰਨੀ ਟੂ ਸਟਾਰਡਮ ਇਨ ਨਿਊ ਆਰਟ ਆਫ ਸ਼ੋਰਟ ਫਿਲਮ ਮਿਊਜ਼ਿਕ। ਅੱਛਾ ਉਹ ਕਹਿੰਦੇ ਪਏ ਨੇ YouTube ਮਿਊਜ਼ਿਕ ਹੈ ਨਾ ਜਿਹੜਾ YouTube ਮਿਊਜ਼ਿਕ ਲਾਇਬ੍ਰੇਰੀ ਦੇ ਵਿੱਚੋਂ ਡਾਊਨਲੋਡ ਕਰਕੇ ਤੁਸੀਂ ਆਦੀ ਵੀਡੀਓ ਦੇ ਵਿੱਚ ਲਾਓਗੇ ਨਾ ਤਾਂ ਉਹਦੇ ਤੋਂ ਕੋਈ ਕਾਪੀਰਾਈਟ ਨਹੀਂ ਆਏਗਾ। ਹਾਂ ਜਿਹੋ ਜਿਹਾ ਮਰਜ਼ੀ ਹੋਵੇ, ਹੋਰ ਸਾਰੇ ਮਿਊਜ਼ਿਕ ਇੱਥੇ ਪਏ ਹੋਏ ਨੇ ਤੇ ਉੱਥੋਂ ਲਾਇਸੈਂਸ ਮਿਲ ਜਾਂਦਾ ਤੁਹਾਨੂੰ ਆਪਦਾ। ਹਾਂ ਉਹਦੇ ਤੁਸੀਂ ਲਾਇਸੈਂਸ ਮਿਲ ਜਾਂਦਾ ਵੀ ਇਹ ਬੰਦੇ ਦਾ ਗਾਣਾ ਮੈਂ ਯੂਜ਼ ਕਰਦਾ ਪਿਆ ਤੇ ਇਹਦੀ ਪਰਮਿਸ਼ਨ ਦੇ ਨਾਲ। ਬਾਕੀ ਯਾਰ ਇਹ ਸਭ ਓਕੇ ਦੀ ਰਿਪੋਰਟ ਹੈ। ਆਪਦਾ ਕੰਟੈਂਟ ਸ਼ੁਰੂ ਕਰੋ। ਮਾਨਾ ਹੈ ਜਿਹੜਾ ਮਾਨਾ ਅੰਬ ਸਟਾਰਟ ਕੀਤਾ ਹੋਇਆ, ਉਹ ਮੇਰੀ ਹੋਈ ਅੱਜ ਉਹਦੇ ਨਾਲ ਗੱਲ, ਉਹ ਵੀ ਰੋਂਦਾ ਪਿਆ ਸੀ। ਉਹ ਸਹਿ ਪਾਰੋਂ ਹੀ ਰੋਂਦਾ ਪਿਆ ਸੀ। एवं ही है, हो जा तू अल्लाह बंदा तो तेरा कुछ बन जाएगा। एवं रुलेंगा ही है ਜਾਂ ਨਿੱਕਿਆਂ ਛਿੱਕਿਆਂ ਵਿੱਚ ਲੱਗ ਕੇ ਟੁਰੇਂਗਾ ਨਾ ਤੇ ਰੁਲੇਂਗਾ ਹੀ। ਕੋਈ ਆਪਦਾ ਪ੍ਰੋਫੈਸ਼ਨਲ ਕੰਮ ਕਰ ਜਿਵੇਂ ਤੇਰਾ ਭਰਾ ਕਹਿੰਦਾ। ਆਹੋ ਸਹੀ। ਇਹ ਤੇਰਾ ਭਰਾ HTML ਤੇ ਕਰਦਾ ਵਰਡਪ੍ਰੈਸ ਤੇ ਕਰਦਾ ਕੰਮ? ਓਏ ਉਹ ਤਾਂ ਕੋਈ ਨਹੀਂ, ਪਲਗਇਨਸ ਵਗੈਰਾ ਤਾਂ ਨਵੇਂ ਖਰੀਦਣੇ ਪੈਂਦੇ ਨੇ, ਹਰ ਕਲਾਇੰਟ ਵਾਸਤੇ ਨਵਾਂ ਖਰੀਦਣਾ ਪੈਂਦਾ। ਉਹ ਥੀਮਾਂ ਖਰੀਦਣੀਆਂ, ਉਹ ਥੀਮਾਂ ਸ਼ੀਮਾਂ ਖਰੀਦਣੀਆਂ ਪੈਂਦੀਆਂ ਨੇ ਹਰ ਕਲਾਇੰਟ ਵਾਸਤੇ ਨਵੀਆਂ। ਤੇ ਉਹ ਕਿਹੜਾ ਵੀ ਆਪਦੀ ਜੇਬੀ 'ਚ ਲੱਗਦੇ ਨੇ, ਉਹ ਕਲਾਇੰਟ ਪੈਸੇ ਦਿੰਦਾ। ਉਹੀ ਨਾ। ਹਾਂ ਸਹੀ ਯਾਰ। ਯਾਰ ਉਹੀ ਨਾ, ਨਾਲ ਗ੍ਰਾਫਿਕ ਡਿਜ਼ਾਈਨਰ ਵੀ।
uh, even YouTube 5 way to short can help superpower your channel. Wow.